ਜਦੋਂ ਇਹ ਸਾਡੇ ਤੇ 2.5 ਲੱਖ ਰੁਪਇਆ ਪਿਆ ਜੀ ਜਿਹੜਾ ਪੁਰਾਣਾ ਮੀਟਰ ਸੀਗਾ ਉਹ ਮੇਰੇ ਘਰਦਿਆਂ ਦੇ ਨਾਮ ਸੀਗਾ ਅਸੀਂ ਜੀ ਇਹੀ ਮੰਗ ਕਰਦੇ ਹਾਂ ਦੇਖੋ ਸਾਡਾ ਮੀਟਰ ਲੱਗਣਾ ਚਾਹੀਦਾ ਸਾਡੇ ਘਰੇ ਕਨੈਕਸ਼ਨ ਲੱਗਣਾ ਚਾਹੀਦਾ ਜਿਹੜੇ ਸਾਨੂੰ ਪੈਸੇ ਪਾਏ ਨੇ ਜੀ ਮੇਰੀ ਹੱਥ ਬੰਨ ਕੇ ਬੇਨਤੀ ਆ ਵੀ ਉਹ ਸਾਡੇ ਮਾਫ ਕੀਤੇ ਜਾਣ ਦੇਖੋ ਮੇਰੇ ਘਰ ਦੇ ਹਾਲਾਤ ਦੇਖੋ एक पासे तां पंजाब सरकार आम जनता नूं हर सुविधावां मुहैया करवाउण दी गल करदी है दूजे पासे खन्ना नेड़ले पिंड मेहंदीपुर दा एक गरीब परिवार जिस दे विच एक अपाहज पुत ते एक बीमार बजुर्ग शामिल हन पिछले कई वरिआं तों अत दी गर्मी दे विच बिना पखे की हवा ते बिना बल्ब की रोशनी तो रह रहे इस परिवार का मीटर 2017 के बिल समय सिर ना भरे जाने कारण कट दिता गया सी समाज सेवियों का कहना है कि राजनीतिक पार्टियां बिजली अंदोलन के नाते प्रोग्राम चला ड्रामे कर दी पर अजिहे परिवार की कोई सार नहीं लेंदा देखो खन्ना तो बिपन भरद्वाज की पूरी रिपोर्ट बलजीत कौर आज मेरा नाम कितनी देर तो तुसी बिना बिजली तो रह रहे हो सानू जी 5-6 साल हो गए इकनी कारण की सी ये जी सातों साढ़े जड़ा मीटर सीगा जी साढ़ा पहला बिल रहिंदा सीगा मीटर दा ओ जी असी फिर हौली हौली करके पहला साढ़ा मीटर ये ले गए सी पट के जी उदो बाद जी असी वह बिल सारा इन्हों का पे करता सीगा फिर जी मैं इन्हां कोले गई मैं कहा भाई साढ़ा भी देख लो तुसी मीटर ला दो भी असी बहुत तंग हाँ ये कहिंदे जी वह थोड़ा पुराना मीटर तो हुण लगना नहीं हैगा मैं इन्हां नूं कहा भी फिर किवें हो सकता है कहिंदे भी नवां लग जूगा फिर जी मैं अपने नाम की फाइल इन्हों जाके फड़ाए बिजली महकमे च फिर जी मैं इन्हों को बहुत गेड़े मारे जो जी इन्होंने मेरी कोई ना गल सुनी फिर पवित्र मैं कहा पवित्र कहिंदा भी मैं 50,000 रुपया लूँगा जे थोड़े मीटर लाऊंगा मैं जी जब मेरे को 50,000 रुपया मैं कितों देव जब मेरे को 50 रुपये ही नहीं है मैं जी बहुत पवित्र जी जई है तो फिर जी वो सानू कहिंदा भी चलो नहीं थोड़े को 50,000 रुपया है भी जद होगा तुसी मीटर लवा लियो मैं थोड़ी कुंडी ला जाना आके जी वो साढ़े घर कुंडी ला गया कुंडी चलती रही जी सानू ए हो गया भी चलो जो तो लाना हो ला दूगा नहीं अजे साडा चलता कम फिर जी कह कू के चलो जी फिर साढ़े फड़न आ गया आप ही ला के आप ही फड़न आ गया साढ़े घर वह फिर जी साढ़े तो वो इन्ना 2.5 लाख रुपया पा गया हुण मेरे कोल तां जी 2.5 रुपये भी है नहीं गए जिहड़े मैं 2.5 लख कित्थों भरां घर च कौन कौन है तुहाडे मेरे घर दे विच जी इक मेरा बेटा आ ये मेरे हसबैंड ने ये जी 2 साल तो ये मंजे ते पए ने ये बिजली दे कारण जी जदों ये साडे ते 2.5 लख रुपया पिया जी जिहड़ा पुराना मीटर सीगा वह मेरे घरदिआं दे नाम सीगा जदों जी इन्हां ने मैनूं इह नोट भेजिआ आ मेरे घरदिआं दा जदे ये हालत हो गई जी टेंशन दे मरीज़ हो गए हुणे घर का गुजारा जी मेरे को मझां ने दो बस मैं घुट दुध पा लैनी हाँ कल्ली जानी हैगी जी चाहे कोई मेरे पिंड दे विच आके पता कर सकदा है मैनू कोई आई नहीं हैगा तो मैं अपना आप अपनी कल्ली जानी आपदे सिर खुद हो के अपने पट्ठे भी मैं लैके आने ने कुतरा भी मैं करना हत्थां दे नाल करदी हाँ जी तो पानी मैं नहीं हुंदा मेरे मैं जी अपने साढ़े बाबे शहीद ने मैं उत्थों ढोलों के रेहड़ी विच ढोल धर के जी उत्थों भर के लेके आउंदी हाँ ਤਾਂ ਵੀ ਮੈਂ ਪਸ਼ੂਆਂ ਨੂੰ ਪਾਣੀ ਪਿਲਾਉਂਦੀ ਹਾਂ ਮੇਰੇ ਪਸ਼ੂ ਵੀ ਓਕਣੇ ਬੈਠੇ ਰਹਿੰਦੇ ਨੇ ਜੀ ਅਸੀਂ ਵੀ ਨੇਰੇ 'ਚ ਓਕਣੇ ਬੈਠੇ ਰਹਿੰਦੇ ਹਾਂ ਜੀ ਸੱਦੇ ਨੇ ਮੈਂ ਸਾਰੀ ਦਿਹਾੜੀ ਕੰਮ ਕਰਦੀ ਹਾਂ ਰਾਤ ਨੂੰ ਜੀ ਮੈਂ ਮਰੀਜ਼ ਬੰਦੇ ਨੂੰ ਨਾਲੇ ਮੇਰੇ ਬੇਟੇ ਨੂੰ ਪਾ ਜਾ ਜੀ ਇਹ ਇਹਨੂੰ ਨਾਲੇ ਮੈਂ ਇਹਨਾਂ ਨੂੰ ਝੱਲ ਮਾਰਦੀ ਹਾਂ ਦੇਖੋ ਸਾਡੀ ਕਿੰਨੀ ਬੁਰੀ ਹਾਲਤ ਆ ਅਤੇ ਕਿੰਨੀ ਦੇਰ ਤੋਂ ਤੁਸੀਂ ਇੱਦਾਂ ਹੀ ਗਰਮੀ 'ਚ ਰਹਿ ਰਹੇ ਹੋ ਸਾਨੂੰ ਜੀ ਹੋ ਤਾਂ 5 ਸਾਲ ਗਏ ਜਾਣੀ ਹੁਣ ਤਾਂ ਅਸੀਂ ਬਿਲਕੁਲ ਜਮੇ ਹੀ ਗਰਮੀ 'ਚ ਅਤੇ ਗਰਮੀ 'ਚ ਰਿਹਾ ਜਾਂਦਾ ਫਿਰ ਇੱਦਾਂ ਨਹੀਂ ਜੀ ਸਾਡਾ ਬਹੁਤ ਬੁਰਾ ਹਾਲ ਆ ਕਿਵੇਂ ਰਹੀਏ ਜੀ ਜੇ ਸਾਡੇ ਥੋਂ ਬਿਜਲੀ ਵਾਲੇ ਵੀ ਹੁਣ ਉਹ ਵੀ 10 ਮਿੰਟ ਨਾ ਜੀ ਰਹਿਣ ਅਸੀਂ ਫੇਰ ਅਸੀਂ ਵੀ ਇਨਸਾਨ ਹੈ ਕਦੇ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਹੈ ਤੁਸੀਂ ਹੈ ਜੀ ਕਦੇ ਬੜੇ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਬਿਜਲੀ ਬੋਰਡ ਦੇ ਗਏ ਸੀਗੇ ਜੀ ਅਸੀਂ ਖੰਨੇ ਹਾਂਜੀ ਸਾਡੀ ਜੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ ਹੈਗੀ ਤੇ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਅਸੀਂ ਜੀ ਇਹੀ ਮੰਗ ਕਰਦੇ ਹਾਂ ਦੇਖੋ ਸਾਡਾ ਮੀਟਰ ਲੱਗਣਾ ਚਾਹੀਦਾ ਸਾਡੇ ਘਰੇ ਕਨੈਕਸ਼ਨ ਲੱਗਣਾ ਚਾਹੀਦਾ ਜਿਹੜੇ ਸਾਨੂੰ ਪੈਸੇ ਪਾਏ ਨੇ ਜੀ ਮੇਰੀ ਹੱਥ ਬੰਨ ਕੇ ਬੇਨਤੀ ਆ ਵੀ ਉਹ ਸਾਡੇ ਮਾਫ ਕੀਤੇ ਜਾਣ ਦੇਖੋ ਮੇਰੇ ਘਰ ਦੇ ਹਾਲਾਤ ਦੇਖੋ ਠੀਕ ਹੈ ਜੀ ਮੇਰੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈਗਾ
ਮੇਰੇ ਘਰ ਦੇ ਆ ਹਸਬੈਂਡ ਨੇ ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਬੈਠਿਆ ਨੂੰ। ਦੇਖੋ ਜੀ ਉਹਨਾਂ ਦੀ ਦਵਾਈ ਚਾਹੇ ਕਿਤੇ ਵੀ ਤੁਸੀਂ ਪਤਾ ਕਰ ਸਕਦੇ ਹੋ, ਅੰਬਰਵੀਰ ਡਾਕਟਰ ਦੇ ਉਹ ਦਾਖਲ ਕਰੇ ਹੋਏ ਸੀ ਜੀ, ਉੱਥੋਂ ਦਵਾਈ ਚੱਲ ਰਹੀ ਆ। ਟੈਨਸ਼ਨ ਦੇ ਮਰੀਜ਼ ਨੇ ਜੇ, ਅੱਜ ਵੀ ਅਸੀਂ ਇਹਨੂੰ ਕੋਈ ਗੱਲ ਦੱਸਦੇ ਹਾਂ ਜੀ, ਇਹਨਾਂ ਦਾ ਉਹੀ ਹਾਲਤ ਫੇਰ ਹੋ ਜਾਂਦੀ ਆ। ਕਿੰਨੇ ਬੱਚੇ? ਮੇਰੇ ਦੋ ਬੇਟੇ ਨੇ ਜੀ, ਵੱਡਾ ਬੇਟਾ ਮੇਰਾ ਸਾਡੇ ਨਾਲ ਅਲੱਗ ਆ, ਉਹਦਾ ਸਾਡੇ ਨਾਲ ਕੋਈ ਲਿੰਕ ਨਹੀਂ ਹੈਗਾ। ਨਹੀਂ ਜੀ ਉਹ ਮਾੜਾ ਮੋਟਾ ਕਿਤੇ ਆ ਗਿਆ ਆ ਗਿਆ ਜੀ, ਨਹੀਂ ਸਾਡੇ ਕੋਲ ਨਹੀਂ ਆਉਂਦਾ ਹੈਗਾ। ਤੁਸੀਂ ਘਰ ਦਾ ਗੁਜ਼ਾਰਾ? ਮੈਂ ਹੀ ਕਰਦੀ ਹਾਂ ਜੀ। ਪਤਾ ਜੀ ਕੀ ਹਾਲਾਤ ਨੇ ਇਸ ਫੈਮਿਲੀ ਦੇ, ਕੀ ਕਾਰਨ ਮੀਟਰ ਜਿਹੜਾ ਕੱਟਿਆ ਗਿਆ? ਦੇਖੋ ਜੀ ਹਾਲਾਤ ਤਾਂ ਇਸ ਫੈਮਿਲੀ ਦੇ ਬੜੇ ਮਾੜੇ ਨੇ। ਇੱਕ ਪਾਸੇ ਜਿੱਥੇ ਸਰਕਾਰਾਂ ਰੌਲਾ ਪਾ ਰਹੀਆਂ ਨੇ ਵੀ ਅਸੀਂ ਬਿਜਲੀ ਹਰ ਘਰ ਨੂੰ ਜ਼ਰੂਰੀ ਹੈ, ਅਤੇ ਦੂਜੇ ਪਾਸੇ ਕੁਛ ਪਾਰਟੀਆਂ ਵੀ ਨਾਟਕ ਕਰ ਰਹੀਆਂ ਨੇ ਵੀ ਅਸੀਂ ਬਿਜਲੀ ਅੰਦੋਲਨ ਚਲਾ ਰਹੇ ਹਾਂ। ਸਿਰਫ ਇਸ ਮੁੱਦੇ 'ਤੇ ਰਾਜਨੀਤੀ ਕਰ ਰਹੇ, ਜਿਹੜੀ ਗਰਾਊਂਡ ਲੈਵਲ ਦੇ ਉੱਤੇ ਲੋਕ ਸਫ਼ਰ ਕਰ ਰਹੇ ਨੇ ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਇਹ ਅੱਜ ਮਹਿੰਦੀਪੁਰ ਦਾ ਜਿਹੜਾ ਮਾਮਲਾ 2017 ਦਾ, ਮਤਲਬ 2021 ਹੋ ਗਿਆ, 4-5 ਸਾਲ ਹੋ ਗਏ ਇਹਨਾਂ ਨੂੰ ਬਿਜਲੀ ਮਹਿਕਮੇ ਨੇ ਉਲਝਾਇਆ, ਜਾਂ ਉਹ ਜਿਹੜਾ ਕਰਪਟ JEE ਦਾ ਨਾਂ ਲੈਂਦੇ ਨੇ ਉਹਨੇ ਉਹਦੀ ਕਰਪਸ਼ਨ ਦਾ ਸ਼ਿਕਾਰ ਹੋਏ ਨੇ। ਉਹਦੇ ਬਾਅਦ ਇਹਨਾਂ ਦੀ ਜੋ ਹਾਲਾਤ ਨੇ, ਇਹਨਾਂ ਦਾ ਪਤੀ ਉਹ ਡਿਪਰੈਸ਼ਨ 'ਚ ਲੈ ਗਿਆ, ਤਾਂ FIR ਦਰਜ ਕਰਾਤੀ ਕੁੰਡੀ ਲਗਾਉਣ ਦੀ। ਇਹਨਾਂ ਦਾ ਬੇਟਾ ਪਹਿਲਾਂ ਹੀ ਆਲਰੇਡੀ ਇੱਕ ਅਪਾਹਜ ਆ। ਤਾਂ ਬੜੇ ਮਾੜੇ ਹਾਲਾਤ ਨੇ। ਸਰਕਾਰਾਂ ਸਿਰਫ ਆਮ ਜਨਤਾ ਦੀਆਂ, ਜੋ ਮੌਜੂਦਾ ਕਾਂਗਰਸ ਸਰਕਾਰ ਆ ਸਿਰਫ ਇਹਨੂੰ ਵੋਟਾਂ ਲੈਣ ਤੱਕ ਮਤਲਬ ਆ। ਲੋਕਾਂ ਦੇ ਦੁੱਖ ਤਕਲੀਫ ਉਹ ਕਿਸ ਤਰ੍ਹਾਂ ਜੀ ਰਹੇ ਨੇ ਉਹ ਤਾਂ ਕੋਈ ਮਤਲਬ ਨਹੀਂ। ਬਿਲਕੁਲ ਜੀ, ਇਹਨਾਂ ਦੀ ਹੁਣ ਆਵਾਜ਼ ਅਸੀਂ ਇਹਨਾਂ ਨੂੰ ਚੇਅਰਮੈਨ ਕੋਲ ਦੀ ਚਿੱਠੀ ਲੈ ਕੇ ਜਾਵਾਂਗੇ। ਜੇ ਚੇਅਰਮੈਨ ਨਹੀਂ ਮੰਨਦਾ, ਅਸੀਂ ਵਿਦ ਫੈਮਿਲੀ ਇਸ ਪਰਿਵਾਰ ਨੂੰ ਬਿਜਲੀ ਦਫ਼ਤਰ ਖੰਨੇ ਦੇ ਮੂਹਰੇ ਬਿਠਾਵਾਂਗੇ ਅਤੇ ਲੋਕਾਂ ਨੂੰ ਪੰਜਾਬ ਸਰਕਾਰ ਦਾ ਜਲੂਸ ਕੱਢਾਂਗੇ ਵੀ ਇੱਕ ਡਿਸੇਬਲਡ ਫੈਮਿਲੀ ਆ ਜਿਹਦੇ ਵਿੱਚ ਇੱਕ ਔਰਤ ਕਮਾ ਰਹੀ ਹੈ, ਅਤੇ ਉਸ ਪਰਿਵਾਰ ਦਾ ਬਿਲਕੁਲ ਵੀ ਇਹਨਾਂ ਨੂੰ ਨਾ ਕਿਸੇ ਪਿੰਡ ਦੇ, ਚਲੋ ਪਿੰਡ ਦੇ ਲੋਕਾਂ ਨੇ ਮਦਦ ਕਰੀ ਹੋਣੀ ਆ, ਜਿਹੜੇ ਲੋਕਲ ਅਧਿਕਾਰੀ ਨੇ ਜਾਂ ਇੱਥੇ ਦੇ ਵੱਡੇ ਪੋਲੀਟੀਸ਼ੀਅਨ ਨੇ ਜਾਂ ਵੱਡੇ ਉੱਚ ਅਧਿਕਾਰੀ ਨੇ ਖੰਨੇ ਬੈਠੇ ਨੇ, ਉਹਨਾਂ ਨੇ ਕਿਸੇ ਵੀ ਇਸ ਉੱਤੇ ਤਰਸ ਨਹੀਂ ਖਾਧਾ ਵੀ ਇਸ ਔਰਤ ਜਿਹੜੀ ਆ ਆਪਣੀ ਇਕੱਲੀ ਜ਼ਿੰਦਗੀ ਸਟਰਗਲ ਕਰਦੀ ਹੈ ਉਹਦੇ ਲਈ ਅਸੀਂ ਕੋਈ ਨਾ ਕੋਈ ਸਿੰਪਥੀ ਪ੍ਰਗਟ ਕਰੀਏ, ਕੋਈ ਇਸ ਤਰ੍ਹਾਂ ਦਾ ਰਸਤਾ ਕੱਢੀਏ ਤਾਂ ਜੋ ਇਹਦੇ ਪੈਸੇ ਮਾਫ਼ ਹੋ ਸਕਣ। ਇਹ ਵਿਚਾਰੇ ਇੰਨੀ ਗਰਮੀ 'ਚ 5 ਸਾਲ ਤੋਂ ਰੁੜ ਰਹੇ ਨੇ, ਉਹ ਵੀ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਸਰ ਕਰ ਸਕਣ। ਕਹਿੰਦੇ ਨੇ ਜਿਵੇਂ ਕਿਸੇ ਫੁੱਲ ਨੂੰ ਮਹਿਕਣ ਲਈ ਉਹਦਾ ਖਿੜ ਜਾਣਾ ਜ਼ਰੂਰੀ ਹੁੰਦਾ ਹੈ, ਉਵੇਂ ਹੀ ਕੋਈ ਰਿਸ਼ਤਾ ਨਿਭਾਉਣ ਲਈ ਉਹਦਾ ਮਿਲ ਜਾਣਾ ਜ਼ਰੂਰੀ ਹੁੰਦਾ ਹੈ। ਸੋ ਰਜਿਸਟਰ ਕਰੋ ਜੀ ਸਾਨੂੰ ਸਾਡੀ ਵੈਬਸਾਈਟ nrimb.com ਤੇ।